ਤੀਆਂ ਤੇ ਫੁੱਲ ਭਰ ਦਸੀਆਂ ਹੋ ਯਾਦਾ ਤੇਰੀਆਂ ਤੇ ਫੁੱਲ ਭਰ ਦਸੀਆਂ ਮੈਂ ਸਾਹਾਂ 'ਚ ਭਰਾਉਣ ਲੱਗ ਪਈ ਹੋ ਖਤ ਪਿਆਂ ਮੈਂ ਕੱਲੀ ਬਹਿ ਕੇ ਰੋਣ ਲੱਗ ਪਈ ਮੈਂ ਕੱਲੀ ਬਹਿ ਕੇ ਰੋਣ ਲੱਗ ਪਈ ਸਤਾਇਆ ਨਾ ਕਰਵੇ ਰਵਾਇਆ ਨਾ ਕਰਵੇ ਪਿਆਰ ਕਰਦੀਆਂ ਗਲ ਨਾਲ ਲਾਇਆ ਤਾਂ ਕਰਵੇ ਤੈਨੂੰ ਯਾਦ ਮੇਰੀ ਆਉਣੀ ਇੱਕ ਦਿਨ ਮੈਂ ਨਹੀਂ ਹੋਣਾ ਹਰ ਲਮਹਾ ਸਾਨੂੰ ਲਾਰਾ ਲਾ ਕੇ ਟਾਲ ਗਿਆ ਹੋ ਫਾਇਦਾ ਲੈਣਾ ਨਾ ਜੱਜ ਸੋਹਣਿਆ ਜੇ ਤੂੰ ਜਾਣ ਗਿਆ ਸਾਡੀ ਕਮਜ਼ੋਰੀ ਗਾਉਣ ਦਾ ਸ਼ੌਂਕ ਤਾਂ ਦਰਅਸਲ ਛੋਟੇ ਹੁੰਦਾ ਸੀਗਾ ਛੋਟੇ ਹੁੰਦੇ ਸੀ ਟੀਵੀ 'ਚ ਵੇਖਦੇ ਸੀ ਤਾਂ ਫਿਰ ਹੌਲੀ ਹੌਲੀ ਇੱਦਾਂ ਹੀ ਗਾਉਂਦੇ ਸੀਗੇ ਥੋੜ੍ਹਾ ਥੋੜ੍ਹਾ ਕਰਕੇ ਇੱਦਾਂ ਹੀ ਟਾਈਮ ਪਾਸ ਕਰਦੇ ਮਤਲਬ ਗਾ ਗੂ ਕੇ ਘਰ ਦਾ ਕੰਮ ਕਰਦੇ ਹਾਂ ਅਤੇ ਫਿਰ ਗਾਉਂਦੇ ਰਹੀਦਾ ਹਾਂਜੀ ਫੈਮਲੀ 'ਚ ਮੇਰਾ ਬ੍ਰਦਰ ਗਾਉਂਦਾ ਆ ਇੱਕ ਮੇਰਾ ਦਿਓਰ ਗਾਉਂਦਾ ਆ ਦੋ ਮੇਰੇ ਨਾਲ ਆਉਂਦਾ ਰਲ ਕੇ ਗਾਉਂਦੇ ਸੀ ਕੋਈ ਵਿਆਹ ਸ਼ਾਦੀ ਹੁੰਦੀ ਕੋਈ ਫੰਕਸ਼ਨ ਹੁੰਦਾ ਕਿਸੇ ਦਾ ਜਨਮ ਦਿਨ ਹੁੰਦਾ ਤਾਂ ਫਿਰ ਅਸੀਂ ਰਲ ਕੇ ਗਾਉਂਦੇ ਹਾਂ ਕਰੀਦਾ ਆ ਪਰ ਕੁਛ ਕਹਿੰਦੇ ਨਹੀਂ ਆ ਕਹਿੰਦੇ ਠੀਕ ਆ ਆਪਣਾ ਹੁਨਰ ਕੁਛ ਨਹੀਂ ਹੁੰਦਾ ਗਾਓ ਜਦੋਂ ਵਿਹਲੇ ਰਹੀ ਤਾਂ ਥੋੜ੍ਹਾ ਬਹੁਤਾ ਤਾਂ ਗਾ ਹੀ ਲਈਦਾ ਮਨਿਆਰੀ ਦਾ ਸਮਾਨ ਵੇਚਦੇ ਮੇਕਅਪ ਦਾ ਜਦੋਂ ਵਿਹਲੇ ਹੋ ਜਾਂਦੇ ਫਿਰ ਥੋੜ੍ਹਾ ਬਹੁਤਾ ਗਾ ਲਈਦਾ ਛੱਲੇ ਛੁੱਲੇ ਗਾ ਕੇ ਫਿਰ ਟਾਈਮ ਪਾਸ ਕਰਦੇ ਆ ਨਾ ਜਦੋਂ ਕੋਈ ਇਕੱਠੇ ਹੋ ਜਾਂਦੇ ਆ ਸਾਰੇ ਰਲ ਕੇ ਫਿਰ ਛੱਲੇ ਛੁੱਲੇ ਗਾਉਂਦੇ ਆ ਪਹਿਲੀ ਹੋਟਲ ਤੋਂ ਚਾਹ ਪੀਤੀ ਪਹਿਲੀ ਹੋਟਲ ਤੋਂ ਚਾਹ ਪੀਤੀ ਹੋ ਪਹਿਲੀ ਹੋਟਲ ਤੋਂ ਚਾਹ ਪੀਤੀ ਕਬਰ ਤੇ ਲਿਖ ਮਰਸਾਂ ਨਹੀਂ ਢੋਲ ਵਫਾ ਕੀਤੀ ਹੋ ਨਹੀਂ ਢੋਲ ਵਫਾ ਕੀਤੀ ਤੇ ਵੀ ਲਾਗੇ ਖਲੋਂਦੇ ਕਹਿੰਦੇ ਚੰਗਾ ਹੀ ਹੈ ਚਲੋ ਕੁਛ ਆਉਂਦਾ ਆ ਹੁਨਰ ਹੈ ਤੇ ਅੱਗੇ ਵਿਖਾਓ ਹੁਨਰ ਠੀਕ ਹੈ ਸਪੋਰਟ ਠੀਕ ਦਿੰਦੀ ਹੈ ਸਪੋਰਟ ਸਪੋਰਟ ਸਰ ਆਪਣਾ ਹੁਨਰ ਹੈ ਦਿਖਾਓ ਕੋਈ ਬਚਪਨ ਤੋਂ ਹੀ ਹੈ ਸਰ ਜਦੋਂ ਅਸੀਂ ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀਆਂ ਦਾ ਕੋਈ ਘਰ ਦਾ ਪ੍ਰੋਗਰਾਮ ਮੈਟਰ ਹੋਵੇ ਉਹ ਫਿਰ ਤੁਹਾਨੂੰ ਪਤਾ ਹੀ ਹੈ ਚੱਲਦਾ ਹੀ ਅਸੀਂ ਆਪਣੀ ਲਹਿਰ 'ਚ ਲੱਗੇ ਰਹਿੰਦੇ ਜਦੋਂ ਗਾਏ ਜਾਂਦੇ ਕਦੇ ਰੋਟੀ ਬਣਾਉਣ ਲੱਗਿਆ ਕਦੇ ਜਾਣ ਲੱਗਿਆ ਕੋਈ ਗੱਲ ਨਹੀਂ ਸਰ ਅਸੀਂ ਤਾਂ ਚਾਹੁੰਦੇ ਹਾਂ ਆਪਣਾ ਹੁਨਰ ਹੈ ਉਹ ਦਿਖਾਵੇ ਪੂਰੀ ਦੁਨੀਆ ਤੱਕ ਪਹੁੰਚੇ ਅਤੇ ਲੋਕ ਤੁਹਾਨੂੰ ਪਤਾ ਹੀ ਹੈ ਫਿਰ ਕੋਈ ਚੱਕੇਗਾ ਸਪੋਰਟ ਕਰੇਗਾ ਫਿਰ ਹੀ ਗਾਂ ਵਧਣਗੇ ਮਤਲਬ ਹੁਣ ਤੁਸੀਂ ਆਏ ਹੋ ਸਰ ਹੁਣ ਅੱਗੇ ਹੋਰ ਵੀ ਆਉਣਾ ਇਹਨਾਂ ਨੂੰ ਸਪੋਰਟ ਕਰਨ ਚੱਕਣ 'ਤੇ ਬਹੁਤ ਵਧੀਆ ਗੱਲ ਹੈ ਦੇਸ਼ ਵਿਦੇਸ਼ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਪੰਜਾਬੀ ਸਟੇਸ਼ਨ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ ਫੇਸਬੁੱਕ ਅਤੇ ਇੰਸਟਾਗ੍ਰਾਮ ਉਪਭੋਗਤਾ ਸਾਡੇ ਪੇਜ ਨੂੰ ਲਾਈਕ ਅਤੇ ਫੋਲੋ ਕਰੋ ਪੰਜਾਬੀ ਸਟੇਸ਼ਨ ਚੈਨਲ ਨੂੰ ਪੱਤਰਕਾਰਾਂ ਦੀ ਜ਼ਰੂਰਤ ਹੈ ਚਾਹਵਾਨ ਸੰਪਰਕ ਕਰੋ ਖਬਰਾਂ ਅਤੇ ਇਸ਼ਤਿਹਾਰ ਦੇਣ ਲਈ ਸਾਡੀ ਈਮੇਲ ਅਤੇ ਸਾਡੇ ਨੰਬਰ 9417574552 'ਤੇ ਸੰਪਰਕ ਕਰੋ ਧੰਨਵਾਦ